सबसिडी अड्डा नौजवान कहिंदा ते 1,05,000 दे आस पास ते हजिंद्रे दा की हिसाब किताब आ नाल दित्ता फ्री चल भी सजना चल ते लगिया हुई रौनक मोड़ा ते सवेरे सवेरे लोड आ माहौल ते चौलां वाला भी चल पिया भाई सीजन ते बड़ा बड़ाई हो गया शुरू ते लाडी भाई नरमे वाले बंदे लैन जांदा दस सवेरे सवेरे जिम दी ड्यूटी तो घर नूं वापस आउंदे होए ते गुड मॉर्निंग जी सत श्री अकाल सारिआं नूं स्वागत अपने नवे ब्लॉग च लोटो वधिया वधिया भाई आप दसो जमा जमा एंड घैंट आ बई ते अज 19/5/2023 ते दिन है वीरवार का समा सवेरे के 8:30 लगे हुए तो हाथ च दुध वाली डोलनी जिम च लैके जाने होंने अगे तगड़े हो जाएंगे नाल जो दुध पी लेद खैर मजाक की गल है यदा राजू मिली सी ढोली आप खैर जिम की ड्यूटी तो हमने हमने आए वापस तो अगली दिन चार कहे जी होगी वो सूँ सारा दिन दिखाई जावे फिलहाल भाई धन्यवाद सारे का वीडियो तो क्लिक करने वास्ते एंड तक लाजमी देखियो ब्लॉग सूँ वाकई बहुत ज्यादा वधिया लगन वाला इस गल की गरंटी असं पहलियाँ ही दिने तो तुम लाइक भी पहलियाँ कर दौ तो नवे आयो सबसक्राइब करो फेसबुक से देख रहा पेज में फॉलो भी लाजमी करो पिंडा वाला देसी परदेसी माहौल तुम्हें दिखाते रहने सांझी करते रहने गलबात सारे दिन की जो भी काम कार हों अपना तो बाकी धन्यवाद जिहड़े वीर साथ दे रहे ठीक है भाई जी तो बैल आइकन नूं भाई ऑल ते जरूर सैट कर लिया करो तो घंटी वाला बटन या ऑल ते कर लिया करो ताकि साडे आने वाले सारे नोटिफिकेशन तुहानूं नाल नाल मिलते रहन ते पिंडां वाले वीर भाई लगे हुए तड़की मेहनत च निकल पिया सारे अपने कम्मां करन ते आपां वी जिम दी ड्यूटी खत्म करके अगला अपना घर वाला कम कर शुरू करते हैं तो फिलहाल प्रशादा पानी चकदे आ पहलां जाके ਤਿਹਰਾ ਚੋਪਰ ਨੇ ਕੱਲ ਵੱਢ ਲੈਂਦਾ ਸੀਗਾ ਦੋ ਦਿਨਾਂ ਦਾ ਤੇ ਅੱਜ ਪਏ ਆ ਬਾਜਰੇ ਹੋਰ ਅੱਜ ਟਾਈਮ ਨਾਲ ਉਤਰ ਦਿਆਂਗੇ ਤੇ ਕੱਲ ਬੜਾ ਦੁਪਹਿਰਾ ਹੋ ਗਿਆ ਸੀ ਖੇਤੋਂ ਆਉਂਦੇ ਨੂੰ 12:15 ਪਹੁੰਚਿਆ ਤੇ ਮੱਝਾਂ ਮੇਰੀ ਉਡੀਕ ਕਰ ਰਹੀ ਹੈ ਕੋਈ ਹੈ ਠੀਕ ਹੈ ਸਤਿ ਸ਼੍ਰੀ ਅਕਾਲ ਤੇ ਅੱਜ ਟਾਈਮ ਨਾਲ ਨੀਰਾ ਚਰਾ ਉਤਰ ਲਾਂਗੇ ਤੇ ਗਵਾਂਢੀਆਂ ਨੇ ਲਿਆਂਦਾ ਭਾਈ ਹੈਪੀ ਸੀਡਰ ਸੋ ਪ੍ਰੋਸੀਡਰ ਹੈ ਨਾ ਮੰਮੀ बिस्कुट ने देते खा लो प्रशादा प्रशादे पानी हां प्रशादा पानी जिधर जमा तैयारी है भाई बस लगदी रोटी आ जा ठीक है जी मटर दी दाल आ ठीक है जी माता जी मम्मी मज्जा नूं पानी पियादा सी ठीक है जी उठो भाई गुरमुख प्यारियो उठो उठो भाई उठो शाबाशी रेडी पर करनी है ओ बल्ले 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 आंट लगी हुई है आंट लगी हुई है कोई टुकड़ा कम सवेरे सवेरे नबेड़ लिया लगते हथ
9 बजे नूं ते इधर मनप्रीत ने रेहड़ी मोड़ लिया। रेहड़ी मोड़ के की करना ते ओह सानूं दस देंगे। चाह पी लो क्वांटल का हट जा चल तू हूं थले जा थले हो फिर कर लागे छू चल रेहड़ी जोड़ यार चैक भी नौजवानों ने फिर धर ली वाहवा चिर बाद मोटर च किन्ना टाइम हो गया दो ढाई महीने बाद तो यह मोटर असल च नवी आते पहला जी मोटर से नाल दी तीन बारी मच गई थी भाई वो मोटर ची फॉल्ट असी उत्थे दिखाया जो कंपनी को कहने असं तुम्हें बदल के नवी देवे ये इतने पई थी वाहवा चिर दी हूँ महीने डेढ़ महीने की चल सरी जाता सी तार रेतर उत्ता पै गया तो आह इदियां टिंडां बंद करतियां दो बांस दे ला के टुकड़े तो दस्यो भाई ये पानी दे लोड दा किन्ना क फर्क पऊ बांस कट्टूगा जां ना कट्टूगा तो अज इहनू धरदिआं मोटर नूं जाके तो उत्तों तां नौजवान ने अज लत्तां वाला वर्कआउट करिआ होइआ तो उत्तों अज इहनू 3 किले लमका के फिर टंबे ते लैके जावांगे दूर ते हुंदे आ उत्थे जाके खाफा खून ते कसदिआं इहनू ते पुरानी मोटर उत्थे चक के लिआउणी जिहड़ी अपना डंग लाही जांदी सीगी ते खैर चलदिआं खेत ते दिखाने अगली कार्रवाई सारी थोनों लो जी साहब जी चलो जी चलो नवी मोटर लैके जाने मम्मी दे बधाइया बधाइया माई खाली बैठा मथे लग गया भर के दबारे आ उधरों एक ही चिर सज्जन फसा ले अज भाई छत्तू होरे कट्ठे कर लेंदे मोटर का काम फिर उधर आया भारी हुंदा गा ते गगू भी कणखा आया झाकदा होया ते अज फसिया झाड़ च बिल्ला ओ बिल्ले ना कोई आड़ी नी ओ नट गया ना कोई आड़ी नी चेक भी नौजवाना टंबा ही लिया जाके खेतों जाके लिया बूहन आए कि ले जाएगा इसे कहना अं ले जाएंगे वे है वही तो 3 किले दूर आप इतों पहुँचना गा जिते अपनी उंगली जाती सीधी इतों की हो अगली डेक को अगे अगली डेक तो खाले खाले चक के मोडिया तो उही काम कार जो पुराना दिखाया हो सू अज फिर नवी मोटर से नवा काम कार करते हैं तो खैर वो गरंटी वरंटी सी भाई वो नवी मिल गई वो अंदरले धुरइए कोई फॉल्ट सी जिदे करके सड़ती सी मोटर 3 बारी सड़ चुकी थी कंपनी वाले कहते सूँ भाई नवी दे दें उन्होंने बदल के गरंटी वरंटी से यह मोटर सानू नवी देती है तो गगू टंबा चक्कन जाता तो जिहड़े टंबे ते आपां मोढ़िआं ते लमका के लियाणी है ये ठूणे देण नूं किधर जाएगा इधर जा उधर हरे वाले मत्थे पिया गा मरूदा कोले जाता हो मोटर भी ले जा मोढ़े धर के ये कहता अं ले जूंगे पहुंच गए भाई साहब भाई श्री अमृतपाल सिंह जी उर्फ गगू टंबिया वाले तैस टंबे ते लमका के झूठे माटे देंदे जावांगे 3 किले वाट पानी पाने पी लिया नौजवान तू 4-5 किले वाट का पहले ही जाया पर नट गया कह दी 2 बारी ये कल ले आई मोटर पहला रेहड़ी ते रद दी सी घरें कल्ले ने कहना नक दे तो कड़ गई ना कि उधर कोई शक नहीं तकड़ा कोई शक नहीं की करता दिल छड़दा आहो करना आहो तले पास थलों दी परले पास ला मोटा खब्बा मोटा लाई मैं खब्बा लाऊंगा तू लाएगा आड़ी नहीं है यार
चल कोई ना इधर एक पासे लग जा कोई ना माड़ा पिछे लगना पऊ तेन इतने मैनू लगन दे पहला चक्की पई गए चक्की की होर होना पता नहीं लगे मैनू तां पता की लगे पहला सीधे होके खड़ जाओ पिछे पिछे होके मैं सीधा ही यार मैं इत्थों की लैना तू देख मैं सही तुरा जाना वाहे गुरु ना झूठे कदम मारी इना हौली छोटे कदमा नाल छोटे कदमा नाल ऊच नीच ऊ एक दूजे ते भाई लोड़ भी बढ़ जांदा किसे दे घट जांदा मैनूं तेरे लोड़ है तां ऐ करी ना तेनूं किधर तकी जाना मैनूं ओए खाल च बढ़ जी खाल च खड़ जा हौली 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 भाई दा तेरी मर गया बस बस कुछ नहीं होया तेरे आहो मेरे ते भाई दा ओए पानी छल्ला वजिया दिया पानी छल्ला वजिया दिया पानी भी आई है खोज देखो मेहरबानी भाई कैमरामैन सीरा सिंह दे नाल गुरसेवक सिंह बराड़ ते इधर नौजवान दूजे सारे पहुंच गया ਹੁਣ ਤੁਸੀਂ ਦੇਖ ਸਕਦੇ ਹੋ ਕਿਹੜਾ ਨੌਜਵਾਨ ਤਕੜਾ ਗਾ ਹੁਣ ਸਾਰੀ ਜਿਹੜਾ ਡਰਮ ਵੱਜਿਆ ਡਰਮ ਤਾਂ ਸਾਰੀ ਵੱਜ ਗਿਆ ਨਾ ਨਾੜ ਗਿਆ ਨਾ ਕਹੀ ਜਲ ਵਾਸੇ ਨੂੰ ਐਂ ਕਦੀ ਮੜਾ ਗੁੱਠਾ ਜਾ ਤਕੜਾ ਬਾਈ ਬਾਕੀ ਕੱਲੇ ਬੰਦੇ ਜ਼ੋਰ ਬਾਈ ਤਕੜਾ ਤਾਂ ਹੈ ਉਹ ਮੜਾ ਇਹਨੇ ਤਿੰਗਣ ਤੇ ਵੱਧ ਜ਼ੋਰ ਲਾਤਾ ਠੀਕ ਹੈ ਸੂਦਾ ਪ੍ਰਾਣੀ ਮੋਟਰ ਖੋਲ ਕੇ ਕੱਢ ਦੇਾਂਗੇ ਕੱਦ ਬਾਈ ਬਾਕੀ ਤੇਰਾ ਸਿੱਧੂ ਮੂਸੇ ਵਾਲਾ ਗਾ ਕੱਲੇ ਦਾ ਪੀਰੀ ਹੈ ਹਾਂ ਹਾਂ ਬਾਕੀ ਬਾਈ ਸੂਤਾ ਭਾਈ ਇੱਧਰ ਨੌਜਵਾਨ ਆਉਣ ਸਾਰਾ ਆਪਦੇ ਚੌਲਾਂ ਦੇ ਦਾਲੇ ਹੋ ਗਿਆ ਸਤਪਾਲ ਸਿੰਘ ਛਾਤੂ ਲਵਾਂਗਾ ਚਾਰ ਪੰਜ ਦਿਨ ਹੁਣ ਹੈਲੋ ਖਿੱਚ ਕੇ ਰੱਖੂ ਲਗਾ ਫਿੱਟਰ ਪਰੇ ਕਰਦਾ ਮੜਾ ਲੋ ਹੁਣ ਡਾਕਟਰ ਤਾਂ ਬਹੁਤ ਪਰੇ ਆ ਲੱਗ ਜੂ ਇੱਧਰ ਨੂੰ ਕਰ ਲਾ ਥੋੜੀ ਮੋਟਰੀ ਪਿੱਛੇ ਨੂੰ ਦੂਰ ਹੋ ਮੜਾ ਇਹ ਪਿੱਛੋਂ ਦਿਓ ਪਰ ਸਿੱਧੇ ਲੱਗ ਜਾ ਤੂੰ ਮੈਂ ਬੋਝ ਉੱਕੇ ਤਰਨਾ ਕਰਾਂ ਚਾਰ ਜਾਣੇ ਹੋ ਜੂ ਰਸੇ ਦੀ ਨੇ ਤਾਰੀ ਫਿਰ ਕੀ ਇਹ ਜਾ ਆ ਖਿੱਚ ਕੇ ਰੱਖਿਓ ਸਿਰ ਚੋ ਮੜਾ ਜਾ ਕਿਹ ਜਾ ਆਇਆ ਯਾਰ ਨਿੱਕੀ ਮੋਟਰ ਹੈ ਹੱਥ ਪਿੱਛੇ ਰੱਖ ਨੌ ਪੱਟੇ ਜਾਊਗਾ ਉੱਥੇ ਜੇ ਸੰਨ ਜਾ ਗਿਆ ਚੱਲ ਬਈ ਉੱਤਰ ਜਾ ਗੋਡੇ ਗੋਡੇ ਪੌੜੀਆਂ ਤੇ ਤਾਰਤੀ ਮੋਟਰ ਥੱਲੇ ਨੌਜਵਾਨਾਂ ਦੇ ਦਸ ਦੀ ਮੋਟਰ ਆਪਣੀ ਹਾਈ ਹੈਡ ਦੀ ਤੇ ਪਹਿਲਾਂ ਵੀ ਇਹਦੇ ਨਾਲ ਦੀ ਸੀ ਇਸੇ ਕੰਪਨੀ ਦੇ ਮਤਲਬ ਉਸੇ ਕੰਪਨੀ ਨੇ ਬਦਲ ਕੇ ਇਹ ਦੇਤੀ ਦੁਬਾਰੇ ਨਵੀਂ ਤੇ ਨੁਸਕ ਸੀਗਾ ਉਹਦੇ ਚ ਕੀ ਸੀਗਾ ਕੂ ਹਾਂ ਨੁਸਕ ਸੀਗਾ ਪਹਿਲਾਂ ਵਾਲੇ ਚ ਤਾਂ ਹੀ ਉਹ ਸੜਦੀ ਹੁੰਦੀ ਸੀ ਉਹ ਭਾਈ ਤੇ ਬੰਦਰ ਬੰਦਰ ਲੋੜ ਹੈਗੀ ਆ ਤੂੰ ਜਾਏਂਗਾ ਨੌਜਵਾਨਾਂ ਕੋਈ ਨਾ ਨੇੜੇ ਲਿਆ ਰੱਸਾ ਮਾੜਾ ਜਿਹਾ ਉੱਤੇ ਉੱਤੇ ਦੇਖ ਕੇ ਖਿੱਚ ਮਾੜਾ ਰੱਸਾ ਕੱਕੂ ਨੇੜੇ ਆ ਮਾੜਾ ਜਿਹਾ ਉਹ ਤਾਂ ਜ਼ੋਰ ਲਾਈ ਜਾਂਦਾ ਯਾਰ ਖਿੱਚ ਮਾੜਾ ਤਾਂ ਖਿੱਚ ਹਟ ਜਾ ਬੰਦਾ ਆ ਜਾਂਦੇ ਆਉਂਦਾ ਬੰਦਾ ਤੈਨੂੰ ਭੇਜਤਾ ਇਹ ਮਹਿੰਗਾ ਬੰਦਾ ਭੇਜਿਆ ਥੋੜਾ ਜਿਹਾ ਖਿੱਚ ਕੇ ਰੱਖੋ ਥੋੜੀ ਜੀ ਤੇ ਦਸ ਦਸ ਫੁੱਟ ਸਾਡੇ ਖੂਹ ਤੇ ਪੰਦਰਾਂ ਸੋਲ੍ਹਾਂ ਫੁੱਟ ਤੇ ਸਾਡੇ ਹੁਣ ਪਾਣੀ ਆ ਤੇ ਜਦੋਂ ਝੋਨੇ ਦਾ ਸੀਜ਼ਨ ਨਹੀਂ ਹੁੰਦਾ ਉਦੋਂ ਭਾਈ ਕਈ ਵਾਰੀ 12 13 ਫੁੱਟ ਤੇ ਵੀ ਦੇਖਣ ਨੂੰ ਮਿਲਦਾ ਪਾਣੀ ਸਾਡੇ ਇੱਥੇ ਧਰਤੀ ਹੇਠਲਾ ਤੇ ਪਿੰਡ ਸੂਰਤੀਆ ਜ਼ਿਲ੍ਹਾ ਸਰਸਾ ਤੇ ਏਰੀਆ ਸਾਡਾ ਵਿਚਾਲੇ ਆ ਮਾਨਸਾ ਦੇ ਬਠਿੰਡੇ ਦੇ ਤੇ ਸਰਸੇ ਦੇ ਬਿਲਕੁਲ ਸੈਂਟਰ 'ਚ ਆ ਤਲਵੰਡੀ ਸਾਬੋ ਵਾਲੇ ਤੇ ਵਾਲੇ ਪਾਸੇ ਹੈਗਾ ਆਪਣਾ ਪਿੰਡ ਸਰਦੂਗੜ੍ਹ ਟੂ ਬਠਿੰਡਾ ਰੋਡ ਦੇ ਉੱਤੇ ਤੇ ਖੈਰ ਚੋਬਰ ਇੱਧਰ ਹੋਈ ਜਾਂਦਾ ਖਾਪਾ ਕੋਣ ਤੇ ਇੰਨਾ ਕੁ ਕੰਮ ਸੀਗਾ ਤੇ ਅਸੀਂ ਮੋਟਰ ਖਿੱਚ ਲੈਣੇ ਤੇ ਅਸੀਂ ਤਾਰ ਦਿੰਦੇ ਹਾਂਗੇ ਤੇ ਸਾਡੇ ਵਾਲੇ ਪਾਸੇ ਤਾਂ ਅਸੀਂ ਸਰ ਜਾਂਦਾ ਬਿਨਾਂ ਕਰੇ ਇੰਨਾ ਕੱਢ ਜਾ ਚੁੱਪ ਹੋ ਜਾ ਮਾੜਾ ਜਿਹਾ ਤੇਰੇ ਨਾਨਕੀ ਦਾ ਨਜ਼ਾਰਾ ਹੈਗਾ ਗਰਸ ਨਹੀਂ ਮੋਟਰ ਦੇਣ ਬੜ ਦੇ ਤਰ ਪਹਿਲਾਂ
ਕੀ ਮੈਂ ਜੈਨ ਤਾਂ ਨਹੀਂ ਖਰਾਬ ਹੋਇਆ ਨਹੀਂ ਚੱਲ ਹੁਣ ਉਹ ਜੱਕ ਦੋਨੇ ਬਸ ਥੋੜਾ ਪਿੱਛੇ ਨਾ ਤੈਨੂੰ ਤੁਸੀਂ ਨਾ ਜੱਕੋ ਪਿਛਲੇ ਪਾਸੋਂ ਜੱਕਣੀ ਪਊਗੀ ਪਿਛਲੇ ਪਾਸੇ ਪਾ ਦੇਗਾ ਮੁੜ ਕੇ ਕਰਸ ਆ ਜਾ ਦੋਨੇ ਉੱਡ ਜਾਣ ਵਾਰ ਨਿਕਲੇ ਪਿੱਛੇ ਕਰਨੇ ਪਊ ਚੱਕਿਓ ਗਾਸੇ ਨੂੰ ਬਰਬਰ ਰੱਖ ਲੋ ਰੱਖ ਲੋ ਚੱਲ अठ का फीटर नौजवान का दस फुट खूह दस दी मोटर लोड आ माहौल चुका फिर मेन मोटर चल पुरानी मोटर गगू कहना मेनू कले चुका दे ਉਹ ਜਾਂਦਾ ਝੋਟਾ ਕਹਿੰਦੇ ਇਕੱਲੇ ਹੀ 7.5 ਦੀ ਮੋਟਰ ਚੱਕੀ ਲਾ ਕੇ ਮੋਢੇ ਤੋੜਤਾ ਤੇ ਉੱਥੇ ਸਾਹਮਣੇ ਆਪਣੇ 3 ਕਿੱਲੇ ਦੂਰ ਖੜੀ ਹੈਗੀ ਗੱਡੀ ਤੇ ਉਹਦੇ ਜਮਾ ਕਰ ਦੂ ਉਹਦੇ ਇੱਥੇ ਸੀਰੇ ਦਾ ਨਰਮਾ ਸੀਰਾ ਚੁੱਕੀ ਜਾਂਦਾ ਜਾਂਦੇ ਹੋਏ ਨਰਮੇ ਵਾਲੇ ਭਾਈ ਕੋਲੇ ਵੀ ਕਿਹੜਾ ਮਾਰ ਕੇ ਜਾਂਦੇ ਕਿਉਂ ਨੌਜਵਾਨ ਓਕੇ ਹੈ ਕੰਮ ਕੰਮ ਤਾਂ ਓਕੇ ਹੈ ਠੀਕ ਹੈ ਆ ਲੈ ਲੈ ਜੀ ਆਇਆਂ ਨੂੰ ਸਵਾਗਤ ਆ ਤੁਹਾਡਾ ਉੱਪਰਲੀ ਦੁਨੀਆ 'ਚ ਝੋਲੇ 'ਚ ਪਾ ਦੇ अपनी आ पटारी नाल ही रखी है चाबिया वाली ते सीजन मौके भी अपन अं झोला सूत कम दिता मशीनरी के नेड़े लिया के पेंदे पेंदे टूल चो नहीं कढ़निया पैंदिया ऐ कम लोट रहिंदा जी आयां नूं भाई जी आयां नूं भाई बधाईआं नवीं मोटर दियां चैक भी ओके रिपोर्ट माहौल बना दा गिरा सैट करती तो परमात्मा भली करे सोहनी चले तो जिंदगी भर ना हले है ना बिलकुल ठीक है जी नैना सीरिया चुकी जाना चंगी गल आ गया मैं तेरे लवे ये भाई अपना गवांडी सीरा नरमे वाला तो इस चोबर कले को नरमा रह गया गवांड च इस वे इस बारी ਕਿਵੇਂ ਚੰਗਾ ਲਹੀ ਜਾਂਦਾ ਸੱਜਣਾ ਹੈਂ ਨਾ ਬਿਮਾਰੀ ਪੈ ਗਈ ਬਿਮਾਰੀ ਪੈ ਗਈ ਪਹਿਲਾਂ ਤਾਂ ਬਹੁਤ ਸੋਹਣਾ ਸੀ ਨਰਮਾ ਨਾ ਪਹਿਲਾਂ ਬਹੁਤ ਸੋਹਣਾ ਸੀ ਤੇ ਪਿਛਲੇ ਵਾਰੀ ਵੀ ਆਪਾਂ ਜਦੋਂ ਪਹਿਲਾਂ ਇੱਕ ਅੱਧੀ ਵਾਰੀ ਮੋਟਰ ਚੱਕੀ ਉਦੋਂ ਵੀ ਇਹੀ ਨਰਮਾ ਦਿਖਾਇਆ ਸੀ ਹਰਾ ਝੱਗ ਵਰਗਾ ਸੀਗਾ ਜਮਾ ਤੇ ਸੋਹਣਾ ਫੁੱਲ ਸੀਗੇ ਚੰਗਾ ਫਲ ਚੱਕਿਆ ਹੋਇਆ ਸੀਗਾ ਕਾਣੇ ਟਿੰਡੇ ਤੇ ਇਸ ਵਾਰੀ ਦੇ ਟਿੰਡਿਆਂ ਦਾ ਕੰਮ ਕਹਿੰਦਾ ਮੰਦੇ ਚ ਹੀ ਇਹੇ ਜਾ ਹੋ ਗਿਆ ਮੰਦੇ ਚ ਚੱਲ ਰਿਹਾ ਕੰਮ ਕਹਿੰਦਾ ਚੁਗਲਾ ਚੁਗਲਾ ਨੌਜਵਾਨਾਂ ਤੇ ਇਕੱਲੇ ਹੀ ਲਾ ਰੱਖਿਆ ਡਿਊਟੀ ਅੱਜ ਹੋਰ ਬਾਈ ਬੁੜੀਆਂ ਆਦਗਾ ਨਹੀਂ ਦਿਹਾੜੀ ਪੈਂਦੀ ਐ ਫਿਰ ਕੀ ਕਰੀਏ ਠੀਕ ਹੈ ਨੌਜਵਾਨ ਕਹਿੰਦਾ ਬੰਦਾ ਕੋਈ ਮਿਲਦਾ ਨਹੀਂ ਚੁਗਣ ਵਾਲਾ ਤੇ ਫਿਰ ਐਵੇਂ ਦਿਹਾੜੀ ਪੈ ਜਾਂਦੇ ਕੁਛ ਬੱਚਤ ਵਾਲਾ ਕੰਮ ਹੈ ਨਹੀਂ ਬਾਲਾ ਬਾਲਾ ਤੇ ਨਰਮੇ ਇਸ ਵਾਰ ਖੈਰ ਪਹਿਲਾਂ ਦੇਖਣ ਨੂੰ ਸੋਹਣੇ ਲੱਗ ਰਹੇ ਸੀ ਪਹਿਲਾਂ ਲੱਗਦਾ ਸੀਗਾ ਕਿ 25-27 ਮਣ ਹੋ ਜਾਣਗੇ ਤੇ ਬਾਅਦ 'ਚ ਪਿੱਛੋਂ ਹੀ ਇੱਕਦਮ ਬੈਠ ਕੇ ਸੁੰਡੀ ਸਾਂਡੀ ਨੇ ਵੀ ਹਮਲਾ ਕਰਤਾ ਇਹਦੇ ਨੂੰ ਬਿਮਾਰੀਆਂ ਠਮਾਰ ਗਈਆਂ ਬਾਬਾ ਲੱਗਾ ਲਗਾਈ ਹੋ ਜਾਂਦੀ ਨਰਮੇ ਨੂੰ ਤੇ ਹੁਣ ਸੀਰਿਆ ਕਿੰਨੇ ਮਣ 'ਚ ਰਹਿ ਜੂਗਾ 6-7 'ਚ ਰਹਿ ठीक है भाई नौजवान कहता 6-7 मन च रह जू नरमा तो बहुते वीर तो सुने पिंड जिन्हें को नरमा कोई कह 10 हो जू 12 हो जू वो तो वह कोई कहता बाला जोर मार के बाला ज्यादा चंगा तो किसी का 15 मन नरमा हो जूगा है ना सिरिया तो उधरला किमें पर ला वो खेत अपना नाल लगव उ कुछ आ ठीक है भाई पहला चुक लिया है कि पहली बार चुकी ना तो देख लो भीरे पहली बारी का नरमा यदा तो गंदे जी फोटो खड़े पहला नरमे होंगे सके जमा टैक के होंगे सके तो हुण कम लूट ही आ बस मरे जे फुट्टा बेचारे तो पहले तो फुट भी सिरे एडे एडे होंगे है ना की कहते होंगे गले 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 तो पिछे कोई टिंडा आपां दिखाई नहीं दे रहा कि जिहड़ा होर खिंडे तो जे कोई इतों बाद टिंडा कोई पकदा भी आ तो वह कामयाब भी नहीं होंगे सूता चली गया चाह पानी पी गया जी हाल पुछ लिया जड़े ने है ठीक है नौजवान तो पानी तो नहीं पीना ताजा कि लिया रखे कैंपर ਗੁੱਡ ਆਫਟਰਨੂਨ ਚੱਲ ਵੀ ਗੱਡੀ ਮੋੜ ਲਈ ਨੌਜਵਾਨਾਂ ਨੇ ਤੇ ਨਰਮੇ ਦੀ ਗੱਲ ਕਰਦੇ ਸੀ ਨਰਮੇ ਪਹਿਲਾਂ ਸਾਡੇ ਸੁੱਖ ਨਾਲ ਸੋਹਣੇ ਹੋ ਜਾਂਦੇ ਸੀ ਹੁਣ ਤਾਂ 3 ਸਾਲ ਹੋ ਗਏ ਜਮਾ ਸਤਨਾਮ ਹੋ ਗਈ ਨਰਮਿਆਂ ਦੀ ਤੇ ਬਸ ਕੋਈ ਵੀਰ ਬੀਜ ਲੈਂਦਾ ਗਾ ਕਿ ਇਸੇ ਉਮੀਦ 'ਤੇ ਕਿ ਇਸ ਵਾਰ ਸ਼ਾਇਦ ਵਧੀਆ ਹੋ ਜਾਵੇ ਅਤੇ ਪਹਿਲਾਂ ਹੋ ਜਾਂਦੇ ਸੀ 25 ਤੋਂ
35 ਮਣ ਦੇ ਵਿੱਚ ਵਿੱਚ ਆਰਾਮ ਨਾਲ ਹੋ ਜਾਂਦੇ ਸੀ। 40 ਵੇਲੀ ਵੇਲੀ ਮਣ ਵੀ ਲੋਕਾਂ ਨੇ ਭਾਈ ਨਰਮੇ ਕੱਢੇ ਹੋਏ ਸੀਗੇ ਕਿੱਲੇ ਦੇ, ਤੇ 3-4 ਕ ਪਾਣੀ ਲਾਉਣੇ ਪੈਂਦੇ ਸੀਗੇ, 3-5 ਸਪਰੇਹਾਂ ਤੇ ਸੋਹਣਾ ਕੰਮ ਚੱਲ ਜਾਂਦਾ ਸੀ। ਮੇਰੀਆਂ ਚੱਪਲਾਂ ਵਿੱਚ ਆ ਓਏ, ਚਲੋ ਠੀਕ ਹੈ ਚੱਲ। ਤੇ ਪਹੁੰਚ ਗਏ ਨੌਜਵਾਨ ਹੁਣੇ ਹੁਣੇ ਘਰ, ਤੇ ਇੱਧਰ ਗਵਾਂਢੀ ਮਿੱਤਰ ਲੱਖਾ ਸਾਹਮਣੇ ਹਲਕਾ ਹਲਕਾ ਮੁਸਕਰਾ ਰਿਹਾ, ਤੇ ਸੁਪਰ ਸੀਡਰ ਦੇ ਆਲੇ ਦੁਆਲੇ ਗੇੜੇ ਕੱਢ ਰਿਹਾ, ਤੇ ਗੇੜੇ ਕੱਢੇ ਵੀ ਨੇ ਤੇ ਨੌਜਵਾਨ ਨੇ ਨਵਾਂ ਸੁਪਰ ਸੀਡਰ ਲਿਆਂਦਾ, ਤੇ ਬਹੁਤ ਬਹੁਤ ਤੈਨੂੰ ਵਧਾਈਆਂ ਭਾਈ। ਤੇ ਕੀ ਹਿਸਾਬ ਕਿਤਾਬ 'ਚ ਮਿਲ ਗਿਆ ਇਹ? 260 'ਚ ਸਬਸਿਡੀ, ਸਬਸਿਡੀ ਅੱਡ ਆਊ ਨੌਜਵਾਨ ਕਹਿੰਦਾ, ਤੇ 1,05,000 ਦੇ ਆਸ ਪਾਸ ਸਬਸਿਡੀ ਆਜੂ। ਤੇ ਦਿਓ ਭਾਈ ਵਧਾਈਆਂ ਸਾਡੇ ਗਵਾਂਢੀ ਮਿੱਤਰ ਲੱਖੇ ਨੂੰ। ਤੇ ਆਹ ਜਿੰਦਰੇ ਦਾ ਕੀ ਹਿਸਾਬ ਕਿਤਾਬ? ਨਾਲ ਦਿੱਤਾ ਇਹ ਫ੍ਰੀ ਕਟਾਉਣਾ ਸੀ ਤੇ 20-25 ਹਜ਼ਾਰ ਦਾ ਵਿੱਚ ਕੱਢ ਲੈਂਦੇ, ਆਪਾਂ ਨੂੰ ਰੇਟ ਘਟ ਜਾਂਦੇ ਇਧਰੋਂ, ਤੇ ਆਪਾਂ ਨੂੰ ਲੋੜ ਰਹਿੰਦੀ ਹੈ ਯਾਰ, ਊਂ ਸੰਦ ਬਣਦਾ ਨਹੀਂ, ਚੱਲ ਨਾਲ ਲੈ ਜਾਂਦੇ। ਠੀਕ ਹੈ ਚਲੋ, ਸੋਹਣੀ ਗੱਲ ਆ, ਡਬਲ ਵਧਾਈਆਂ। ਠੀਕ ਹੈ ਕਣਕ ਤਾਂ ਬੀਜ ਦੇਗਾ ਸਾਡੀ ਯਾਰ। ਠੀਕ ਹੈ ਕਿਰਾਏ 'ਤੇ ਚਲਾਇਆ ਕਰੇਗਾ ਕਿ ਆਪਦਾ ਹੀ? ਠੀਕ ਆ ਭਾਈ, ਤੇ ਕਰ ਲਓ ਇੱਧਰ ਨੋਟ ਗੱਲ ਆ, ਆਂਢੀ ਕੋ ਗਵਾਂਢੀ ਹੋ ਸਕੇ ਸੰਬੰਧੀ ਉਹ ਪਿੰਡ ਵਾਲਿਓ, ਅਤੇ ਭਾਈ ਨੌਜਵਾਨ ਕਣਕ ਬੀਜਣ ਨੂੰ ਐਨ ਜਮਾਂ ਰੈਡੀ ਆ ਕਹਿੰਦਾ। ਕੀ ਕਹਿੰਦਾ ਜੀ? ਫੱਟਾ ਦੇਣਗੇ ਨਾਲ, ਰਿਸ਼ਤਾ ਮੈਨੂੰ ਕੋਈ ਚੱਕ ਕੇ ਲਿਆਉਣ ਨੂੰ ਨਹੀਂ ਸੀਗਾ ਕੁਛ, ਠੀਕ ਜਦੋਂ ਮਰਜ਼ੀ ਲੈ ਜਾਓ। ਫਿਰ ਕੱਦੂ ਕਰਨ ਦਾ ਨਜ਼ਾਰਾ ਯਾਰ, ਭਾਵੇਂ ਇੱਥੇ ਕੋ ਪਹਿਲਾਂ ਔਖੇ ਹੋ ਜਾਂਦੇ ਸੂਤ ਹੈ 7 ਵਜੇ। ਚੱਲ ਭਾਈ ਗਵਾਂਢੀ ਕੋਲ ਸੰਦ ਤਾਂ ਹੋਵੇ ਸੁੱਕੀ ਹੁੰਦਾ ਗਾ, ਅਤੇ ਚੰਗੀ ਗੱਲ ਆ। ਅਤੇ ਇੱਧਰ ਕੁੱਤੇ ਕਤੂਰਿਆਂ ਨੇ ਲਾਈ ਹੋਈ ਰੌਣਕ, ਔਖੀ ਹੋ ਗਿਆ ਉਹ। ਓਹ ਅੱਠਾ ਤੇ ਸੁੱਤੇ ਪਏ ਸਾਰੇ। ਬਸ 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 ਟਿਕ ਜਾਓ ਟਿਕ ਜਾਓ। ਹਾਂ ਬਸ ਬਸ ਬਸ, ਕੋਈ ਨਾ ਹੋ ਜਾਣਗੇ ਅੱਡ। ਠੀਕ ਆ, ਉੱਧਰ ਵੀ ਹੋ ਗਿਆ ਆਪਸੀ ਖੇਪੜ ਪਏ ਉਹ। ਕੀ ਗੱਲ ਦੱਸੀ ਜਾਂਦਾ ਸੀਗਾ, ਅੱਧ ਵਿਚਾਲੇ ਰਹੀ ਗੱਲ ਭੁੱਲ ਗਈ। ਚਲੋ ਭਾਈ ਅਸੀਂ ਗੱਲ ਭੁੱਲ ਗਏ, ਤੇ ਮੈਂ ਤਾਂ ਖੇਤੋਂ ਆਉਂਦਾ, ਮੈਂ ਚੱਲ ਲੱਖੇ ਨੂੰ ਵਧਾਈਆਂ ਦੇ ਆਈਏ, ਤੇ ਨਾਲੇ ਨਵੀਂ ਚੀਜ਼ ਦੇਖ ਆਈਏ। ਟਿਕ ਜਾ ਭਾਈ ਟਿਕ ਜਾ, ਕਤੂਰੇ ਜੇ ਵਿੱਚ ਹੈਂ ਇਹ ਕਿਹੜੇ ਹੈਗੇ? ਪੱਗ ਸੇਲ ਕਰਨੇ ਆਏ ਹਾਈਦਰ, ਹੋਰ ਵੀ ਹਾਏ ਡਿੱਗਣਾ ਪਵੇ ਤਾਂ ਤੋਂ ਉਹ ਅੰਦਰ ਬੈਠੇ ਦੋ ਹੈਂ, ਉਹ ਅੰਦਰ ਬੈਠੇ ਦੋ, ਇਹ ਲੜਦੇ ਉਹਨਾਂ ਨੂੰ, ਦੋਨੋਂ ਟੁੱਟਦੇ ਉਹ ਥੱਲੋਂ ਨਾ ਕਿਤੇ ਪੈਰ ਖਾ ਜੇ ਇਹਦਾ। ਇੱਧਰ ਵੀ ਇੱਧਰ ਬਿਠਾ ਰੱਖਿਆ, ਬੋਲੇ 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 ਕੰਮ ਤਾਂ ਵਧਾ ਲਿਆ ਇਹ ਬਿਜ਼ਨਸ, ਉਹ ਉਹਦੀਆਂ ਅੱਖਾਂ ਹੀ ਬੜੀਆਂ ਵੱਡੀਆਂ ਜਿਵੇਂ ਆ ਵੱਡੀਆਂ ਹੁੰਦੀਆਂ। ਠੀਕ ਹੈ ਵੇਚਣੇ ਇਹ? ਠੀਕ ਹੈ, ਕੀ ਹਿਸਾਬ ਕਿਤਾਬ ਇਹਨਾਂ ਦਾ? 5,000 ਦਾ ਇੱਕ, ਇਹ ਕਿੰਨੇ ਟਾਈਮ ਦੇ ਹੋ ਗਏ? ਇਹ ਮੇਲ ਆ ਕਿ ਫੀਮੇਲ ਨੇ? ਸਾਰੇ ਮੇਲ ਆ ਭਾਈ, ਕਿਸੇ ਨੌਜਵਾਨ ਨੂੰ ਵੀਰ ਭਾਈ ਨੂੰ ਕੋਈ ਕਤੂਰਾ ਚਾਹੀਦਾ ਪੱਗ ਤਾਂ ਲੱਖੇ ਨਾਲ ਸੰਪਰਕ ਕਰਿਓ, ਲੱਖੇ ਨੰਬਰ ਬੋਲ ਦਿਓ ਬਈ ਆਪਣਾ ਇੱਕ ਵਾਰੀ, 99-962-74-262, ਤੇ ਲੱਖੇ ਨੂੰ ਮਾਰਿਓ ਫੋਨ, ਸੂਰਤੀਆ ਤੇ ਬਠਿੰਡਾ ਤਲਵੰਡੀ ਸਰਦੂਗੜ੍ਹ ਦੇ ਆਸ ਪਾਸ ਨੇੜੇ ਦਾ ਕੋਈ ਮਿੱਤਰ ਹੈਗਾ ਗਾ ਜਿਹੜਾ ਮਰਜ਼ੀ ਕੁੱਤਾ? ਹਾਂ ਬਾਈ ਕਹਿੰਦਾ ਸਾਰੇ ਆਪਾਂ ਉੱਥੇ ਥੱਲਾ ਕਰ ਦਿਆਂਗੇ, ਜਿਹੜਾ ਮਰਜ਼ੀ ਕੁੱਤਾ ਕਤੂਰਾ ਚਾਹੀਦਾ ਹੋਵੇ, ਤੇ ਨਾਲੇ ਜੇ ਕਿਸੇ ਨੇ ਕਣਕ ਬਿਜਾਉਣੀ ਹੋਵੇ ਸੂਤਾ ਕੰਮ। ਚੱਲ ਵਧਾਈਆਂ ਫਿਰ ਢਾਲਦਿਆਂ ਦੁਪਹਿਰਾ ਜਾ ਕੇ। 4:15 ਦਾ ਸਮਾਂ ਤੇ ਮੱਝਾਂ ਨੇ ਨੀਰਾ ਚਾਰਾ ਆਪਦਾ ਖਾ ਲਿਆ, ਤੇ ਪਾਣੀ ਧਾਣੀ ਦਾ ਇੰਤਜ਼ਾਰ ਕਰੀ ਜਾਂਦੇ ਹਾਂ, ਤੇ ਦੁਪਹਿਰ 'ਚ ਆਪਾਂ ਵੀ ਸੁਸਤੀ ਪਾ ਲਈ ਸੀ, ਅੱਖਾਂ 'ਚ ਰੜਕਦੀ ਹੋਈ ਨੀਂਦ, ਤੇ ਫਿਲਹਾਲ ਸਮਾਂ ਹੁੰਦਾ ਬਾਤਚੀਤ ਦਾ। ਕੱਲ੍ਹ ਜਿਹੜੀ ਬਾਤ ਪਾਈ ਸੀ, ਚਿੱਟੀ ਪਲੇਟ ਕਾਲਾ ਅੰਡਾ, ਅਤੇ ਉਹਦਾ ਸਹੀ ਉੱਤਰ ਸੀਗਾ ਅੱਖ, ਅਤੇ ਬਹੁਤ ਸਾਰੇ ਵੀਰਾਂ ਭਾਈਆਂ ਨੇ ਸਹੀ ਉੱਤਰ ਦਿੱਤਾ, ਉਹਨਾਂ ਦੇ ਨਾਂ ਆਪਾਂ ਅੱਜ ਨੋਟ ਕਰ ਲਿਆ, ਥੋੜ੍ਹਾ ਜਿਹਾ ਸਮਾਂ ਸੀਗਾ, ਉਹਨਾਂ ਨੇ ਨਾਂ ਬੋਲਦੇ ਆ, ਨਾਂ ਇਸ ਤਰ੍ਹਾਂ ਨੇ ਮੇਜਰ ਸਿੱਧੂ ਨਾਂਗਲਾ, ਘੋਲੀਆ ਗਿੱਲ, ਸੁਖਮੰਦਰ ਸਿੰਘ ਕਿੰਗਰਾ, ਹਰਪਿੰਦਰ ਸਿੰਘ, ਹੈਪੀ ਗੁੱਜਰ, ਵਿਸ਼ਾਲ ਮੱਟੂ, ਅੰਗਰੇਜ਼ ਗਿੱਲ 5 ਗ੍ਰਾਈ, ਸੁਖਦੇਵ ਸਿੰਘ ਜੌਣ ਸਿੰਘ ਵਾਲੇ ਤੋਂ, ਗੁਰਦੇਵ ਸੰਧੂ, ਬਲਵੀਰ, ਸੁਖਜਿੰਦਰ ਸਿੰਘ, ਮਹਿਮਾ ਸਿੰਘ, ਗੁਰਵਿੰਦਰ ਸਿੰਘ, ਜਸਪਾਲ ਸਿੰਘ, ਕੁਲਦੀਪ ਸਿੰਘ, ਗਗਨਦੀਪ, ਜਸਪਿੰਦਰ ਸਿੰਘ ਬਰਾੜ ਅਤੇ ਨਰਿੰਦਰ ਸੋਹੀ। ਬਹੁਤ ਸਾਰਾ ਧੰਨਵਾਦ ਇਹਨਾਂ ਸਾਰੇ ਵੀਰਾਂ ਭੈਣਾਂ ਜਿਨ੍ਹਾਂ ਨੇ
ਬਾਤ ਦਾ ਸਹੀ ਉੱਤਰ ਦਿੱਤਾ। ਇੱਧਰ ਸਾਡਾ ਤਾਜ ਸਕੂਲੋਂ ਆ ਗਿਆ ਤੇ ਸਾਈਕਲ ਤੇ ਝੂਟੇ ਲੈਂਦਾ ਫਿਰਦਾ ਤੇ ਨਾਲ ਹੀ ਲੱਗਦੇ ਹੱਥ ਅਗਲੀ ਬਾਤ ਪਾਉਣ ਤੋਂ ਪਹਿਲਾਂ ਤਾਜ ਸਹਿਜ ਤੇ ਤਾਜ ਦਾ ਭਾਈ ਚੈਨਲ ਦੀ ਗੱਲ ਕਰਦੇ ਆ ਸਹਿਜ ਤਾਜ ਤੇ ਦੋਨੇ ਸਹਿਜ ਉਹ ਸੀ ਤੇ ਦੋਨੇ ਵੀ ਇਹਨਾਂ ਦੀ ਭਾਈ ਬੱਚਿਆਂ ਵਾਲੇ ਸੋਹਣੇ ਬਲੌਗ ਹੁੰਦੇ ਆਗੇ। ਸਹਿਜ ਤਾਜ ਚੈਨਲ ਪੇਜ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ SAHIJTAJ ਤਾਜ ਤੇ ਲਾਜ਼ਮੀ ਇੱਧਰ ਇਹਨਾਂ ਦੇ ਵੀ ਚੈਨਲ ਤੇ ਭਾਈ ਮਾਰਿਓ ਗੇੜਾ ਯੂਟਿਊਬ ਫੇਸਬੁੱਕ ਤੇ ਆਜੋ ਮਾਤਾ ਨਵੀਂ ਬਾਤ ਆ ਫਿਰ ਪਾਉਂਦੇ ਆ ਕੋਈ ਪਾਉਂਦੀ ਆ ਛੋਟੀ ਜੀ ਚਾਂਦੀ ਦੀ ਖੁੱਡੀ ਸਿਉਣੇ ਦਾ ਬੰਦ ਜਾਂ ਬੁੱਝੂ ਸਿਆਣਾ ਜਾਂ ਬੁੱਝੂ ਅਕਲ ਬੰਦ ਚਾਂਦੀ ਦੀ ਖੁੱਡੀ ਸਿਉਣੇ ਦਾ ਬੰਦ ਜਾਂ ਬੁੱਝੂ ਸਿਆਣਾ ਜਾਂ ਬੁੱਝੂ ਅਕਲ ਬੰਦ ਛੋਟੀ ਜੀ ਬਾਤ ਆ ਕਮੈਂਟ ਜ਼ਰੂਰ ਭੇਜਣਾ ਲਾਇਕ ਕਰੋ ਸ਼ੇਅਰ ਕਰਿਓ ਧੰਨਵਾਦ ਬੇਟਾ ਜੁੜੇ ਰਹੋ ਚੈਨਲ ਦੇ ਨਾਲ ਠੀਕ ਹੈ ਸਤਿ ਸ਼੍ਰੀ ਅਕਾਲ ਸੋਨ ਸਾਹਿਬ ਠੀਕ ਹੈ ਜੀ ਇਸੇ ਦੇ ਨਾਲ ਹੀ ਆਪਣੇ ਜਿੰਮ ਦੀ ਰੋਟੀ ਦਾ ਸਮਾਂ ਹੁੰਦਾ ਤੇ ਅੱਜ ਦਾ ਬਲੌਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ ਲਾਈਕ ਲਾਜ਼ਮੀ ਕਰਿਓ ਨਵੇਂ ਆਏ ਚੈਨਲ ਦੇ ਸਬਸਕ੍ਰਾਈਬ ਕਰ ਲਿਓ ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਵੀ ਲਾਜ਼ਮੀ ਕਰ ਲਿਓ ਹੋ ਸਕੇ ਦੋਸਤਾਂ ਮਿੱਤਰਾਂ ਦੇ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਦਿਆ ਕਰੋ ਬਲੌਗ ਸਾਫ਼ ਸੁਥਰੀ ਭਾਸ਼ਾ 'ਚ ਤੁਹਾਨੂੰ ਇਸੇ ਤਰ੍ਹਾਂ ਸਾਡੇ ਦੇਸੀ ਪ੍ਰਦੇਸੀ ਮਾਹੌਲ ਵਾਲੇ ਬਲੌਗ ਦੇਖਣ ਨੂੰ ਮਿਲਦੇ ਰਹਿਣਗੇ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।